मशहूर तो गिल्लां वाली आ। नहीं नहीं शुरू है जी। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੇ ਵੀਰਾਂ ਦੇ ਨਾਲ ਤੇ ਸਿੱਖ ਸੰਗਤਾਂ ਦੇ ਨਾਲ ਅਸੀਂ ਬਹੁਤ ਜ਼ਰੂਰੀ ਵਿਚਾਰ ਸਾਂਝੀ ਕਰਨੀ ਆ। ਇੱਥੋਂ ਅਸੀਂ ਰਾੜੇ ਦੇ ਲਵੇ ਲੰਘੇ ਜਾਂਦੇ ਸੀ ਤੇ ਅਸੀਂ ਇਸ ਨਹਿਰ ਦੇ ਵਿੱਚ ਉਤਰੇ ਆ, ਜਿਹੜੀ ਤੁਹਾਨੂੰ ਸਾਰੀ ਨਹਿਰ ਦਿਖਾ ਰਹੇ ਆ। ਪਰ ਕੱਲ ਸਾਨੂੰ ਸ਼ਾਮ ਨੂੰ ਇੱਥੋਂ 150 ਕਿਲੋਮੀਟਰ ਤੋਂ ਹੀ ਫੋਨ ਆਏ ਸੀ ਵੀ ਇੱਥੇ ਆਪਣੇ ਦਰਿਆ ਦੇ ਲਾਗੇ ਸਤਲੁਜ ਦੇ ਸਾਰਾ ਜਿਹੜਾ ਹੜ੍ਹ ਆ ਚੁੱਕਿਆ, ਉੱਥੇ ਲਾਗੇ ਦੇ ਬਹੁਤ ਪਿੰਡ ਦਾ ਜਿਹੜਾ ਸੀਗਾ ਉਹਨਾਂ ਦਾ ਰਹਿਣ ਦਾ ਬਸੇਰਾ ਉਹਨੂੰ ਤਬਦੀਲ ਕੀਤਾ ਗਿਆ, ਬਦਲਿਆ ਗਿਆ ਵੀ ਇੱਥੋਂ ਤੁਸੀਂ ਭਾਈ ਹੋਰ ਸਥਾਨ ਤੇ ਚਲੇ ਜਾਓ, ਇੱਥੇ ਹੜ੍ਹ ਆ ਗਿਆ। ਪਰ ਜਦੋਂ ਅੰਗਰੇਜ਼ਾਂ ਨੇ ਇਹ ਨਹਿਰਾਂ ਕੱਢੀਆਂ ਸੀ, ਉਹਨਾਂ ਨੇ ਪੰਜਾਬ ਨੂੰ ਹੜ੍ਹ ਤੋਂ ਬਚਾਉਣ ਦੇ ਲਈ ਕੱਢੀਆਂ ਸੀ ਵੀ ਇਹਨਾਂ ਜਿਹੜਾ ਪਾਣੀ ਫਾਲਤੂ ਆਇਆ ਕਰੂ ਉਹ ਨਹਿਰਾਂ ਦੇ ਰਾਹੀਂ ਆਪਾਂ ਹੋਰ ਸਥਾਨਾਂ ਨੂੰ ਕੱਢ ਦਿਆ ਕਰਾਂਗੇ। ਪਰ ਆ ਜਿਹੜੀ ਬਠਿੰਡਾ ਬ੍ਰਾਂਚ ਆ, ਜਿਹਨੂੰ ਬਠਿੰਡੇ ਨੂੰ ਪਾਣੀ ਦੀ ਸਭ ਤੋਂ ਵੱਧ ਲੋੜ ਆ, ਉਹ ਨਹਿਰ ਬਿਲਕੁਲ ਖਾਲੀ ਜਾਂਦੀ, ਉਹ 'ਚ ਬਿਲਕੁਲ ਸੀਮਤ ਪਾਣੀ ਆ। ਤੇ ਜਿਹੜੀ ਸਰਹਿੰਦ ਬ੍ਰਾਂਚ ਆ ਉਹ 'ਚ ਵੀ ਸੀਮਤ ਆ, ਉਹ ਵੀ ਅਸੀਂ ਦੇਖ ਕੇ ਆਏ ਆ। ਜਿਹੜੀ ਬਨੂੜ ਆ ਉਹ 'ਚ ਵੀ ਬਿਲਕੁਲ ਸੀਮਤ ਆ। ਇਹ ਚਾਰੇ ਨਹਿਰਾਂ ਤਿੰਨਾਂ 'ਚ ਬਿਲਕੁਲ ਸੀਮਤ ਆ, ਚੌਥੀ ਜਮਾ ਹੀ ਖਾਲੀ ਆ। ਇਹ ਸਰਕਾਰ ਦਾ ਇਹ ਕੰਮ ਕਰਨ ਦਾ ਮਕਸਦ ਕੀ ਆ? ਇਹਦੇ ਵਿੱਚ ਜਿਹੜਾ ਗੁਰੂ ਰਵਿਦਾਸ ਜੀ ਮੰਦਿਰ ਢਾਇਆ ਗਿਆ, ਅੱਜ ਉੱਥੇ ਦਿੱਲੀ ਪਹੁੰਚਣਾ ਸੀ, ਸਾਰੇ ਦਲਿਤ ਭਾਈਚਾਰੇ ਨੇ, ਰਵਿਦਾਸੀਏ ਵੀਰਾਂ ਨੇ ਉਹਨਾਂ ਦਾ ਧਿਆਨ ਭੜਕਾਉਣ ਦੇ ਲਈ 2-3 ਦਿਨ ਪਹਿਲਾਂ ਇਹ ਸਾਰਾ ਕੰਮ ਹੋਇਆ। ਜੇ ਅੱਗੇ ਵੀ ਸਨ 92 ਦੇ ਵਿੱਚ ਜੇ ਪੰਜਾਬ ਨੇ ਹੜ੍ਹ ਝੱਲਿਆ, ਉਹ ਵੀ ਇੱਕ ਖਾੜਕੂ ਮੂਵਮੈਂਟ ਉਦੋਂ ਚੱਲੀ ਸੀ, ਜਿਹੜੇ ਜੁਝਾਰੂ ਸੀਗੇ ਉਹਨਾਂ ਨੂੰ ਉੱਥੋਂ ਦੇ ਦੁਆਬੇ ਨੂੰ ਨੁਕਸਾਨ ਕਰਨ ਦੇ ਲਈ ਉਦੋਂ ਵੀ ਅਸੀਂ ਹੜ੍ਹ ਦੇ ਸਾਰੇ ਮਾਰ ਦੇ ਥੱਲੇ ਆਏ ਆ। ਤੇ ਅੱਜ ਵੀ ਤੇ ਜੇ ਅੱਜ ਪੰਜਾਬੀਆਂ ਨੇ ਸਿੱਖਾਂ ਨੇ ਆਪਣਾ ਫਰਜ਼ ਪਹਿਚਾਣਦੇ ਹੋਏ ਕਸ਼ਮੀਰ ਦੇ ਮੁੱਦੇ ਦੇ ਉੱਤੇ ਜਿਹੜੀ 370 ਧਾਰਾ ਖਤਮ ਕੀਤੀ ਗਈ ਆ ਸੈਂਟਰ ਵੱਲੋਂ, ਉਹਦੇ ਵਿਰੋਧ ਦੇ ਵਿੱਚ ਕਸ਼ਮੀਰੀਆਂ ਦੇ ਹੱਕ ਦੇ ਵਿੱਚ ਗੱਲ ਕਰੀ ਆ, ਉਹਦਾ ਸਾਨੂੰ ਇਹ ਇਲਜ਼ਾਮ ਭੁਗਤਣਾ ਪਿਆ। ਇਹ ਚਾਹੇ ਸਰਕਾਰ ਕਹੀ ਜਾਵੇ ਵੀ ਸਾਡੇ ਕੋਲੇ ਪਾਣੀ ਵੱਧ ਆ ਗਿਆ, ਜਾਂ ਜੇ ਪਾਣੀ ਵੱਧ ਆ ਗਿਆ ਤਾਂ ਆਹ ਨਹਿਰਾਂ ਵੀ ਸਾਨੂੰ ਟੁੱਲ ਚਾਹੀਦੀਆਂ ਸੀ, ਇਹ ਭਰੀਆਂ ਹੁੰਦੀਆਂ ਤਾਂ ਅਸੀਂ ਇਹ ਸਮਝਦੇ ਵੀ ਹਾਂ ਪਾਣੀ ਵੱਧ ਆ। ਪਰ ਆਹ ਨਹਿਰ ਅੱਜ ਅਸੀਂ ਬਠਿੰਡਾ ਬ੍ਰਾਂਚ ਦੇ ਵਿੱਚ ਖੜ ਕੇ ਤੁਹਾਡੇ ਜੇ ਇਹ ਨਹਿਰ ਖਾਲੀ ਆ ਬਠਿੰਡਾ ਬ੍ਰਾਂਚ, ਤਾਂ ਦੁਆਬੇ ਦੇ ਲੋਕਾਂ ਨੂੰ ਕਿਉਂ ਮਾਰਿਆ ਜਾ ਰਿਹਾ? ਸਾਨੂੰ ਬਹੁਤ ਦੁੱਖ ਲੱਗਦਾ ਜਦੋਂ ਉੱਥੋਂ ਰਾਤ ਫੋਨ ਆਏ, ਪਰ ਅਸੀਂ ਕੁਝ ਕੁ ਸਿੰਘਾਂ ਨੂੰ ਉੱਥੇ ਭੇਜ ਸਕੇ। ਮੰਗਦਾ ਪੰਜਾਬ ਦੇ ਵਿੱਚ ਜਿਹੜੀ ਮਰਜ਼ੀ ਪਾਰਟੀ ਦੇ ਨਾਲ ਸੰਬੰਧਿਤ ਰੱਖਦਾ, ਉਹ ਇਹ ਗੱਲ ਕਿਉਂ ਨਹੀਂ ਕਰਦਾ ਵੀ ਆਹ ਨਹਿਰਾਂ ਖਾਲੀ ਪਈਆਂ ਨੇ, ਤੁਸੀਂ ਉਧਰ ਦੁਆਬੇ ਵਾਲਿਆਂ ਨੂੰ ਤਾਂ ਖਤਮ ਕੀਤਾ ਪਿਆ। ਜਿਹੜੇ ਕਿਸਾਨ ਇੰਨੇ ਕਰਜ਼ੇ ਦੀ ਮਾਰ ਥੱਲੇ ਨੇ, ਉਹਨਾਂ ਦੀਆਂ ਜ਼ਮੀਨਾਂ ਤਬਾਹ ਹੋ ਗਈਆਂ। ਜਿਹੜੇ ਗਰੀਬ ਵਿਚਾਰੇ ਦਲਿਤ ਉੱਥੇ ਬੈਠੇ ਸੀ ਨਾਲ ਨਾਲ ਆਪਦੀਆਂ ਥੋੜੇ ਸਥਾਨ ਬਣਾਈ ਝੁੱਗੀਆਂ ਝੌਂਪੜੀਆਂ ਦੀ ਤਰ੍ਹਾਂ, ਉਹਨਾਂ ਨੂੰ ਵੀ ਚੱਕ ਕੇ ਤਬਦੀਲ ਕਰ ਦਿੱਤਾ ਗਿਆ, ਉਹਨਾਂ ਦੇ ਘਰ ਉਜਾੜ ਦਿੱਤੇ ਗਏ ਨੇ। ਉਹਨਾਂ ਦਾ ਰੁਜ਼ਗਾਰ ਜਿਹੜਾ ਮਰ ਗਿਆ ਇੰਨੇ ਦਿਨ ਦਾ, ਉਹਦਾ ਜ਼ਿੰਮੇਵਾਰ ਕੌਣ ਆ? ਜਾਂ ਤਾਂ ਆ ਵੀ ਭਰਦੇ। ਇਹ ਸਾਡੀ ਜਿਹੜੇ ਲੀਡਰ ਨੇ ਸਭ ਤੋਂ ਵੋਟਾਂ ਮੰਗਦੇ ਨੇ, ਇਹ ਉਹਨਾਂ ਦੀ ਨਾਕਾਮੀ ਆ ਸਭ ਤੋਂ ਵੱਡੀ। ਉਹ ਇਹ ਗੱਲ ਤੇ ਇਸ਼ੂ ਤੇ ਇਹ ਗੱਲੇ ਨਹੀਂ ਕਰਨਗੇ, ਨਾ ਸੈਂਟਰ ਦੇ ਵਿੱਚ ਨਾ ਜਾ ਕੇ ਚੰਡੀਗੜ੍ਹ। ਇਹ ਵੀਰੋ ਇਸ ਤੁਹਾਨੂੰ ਅੱਜ ਦਿਖਾ ਰਹੇ ਆ ਜੀ ਜਿਹੜਾ ਕੁਝ ਸਾਡੇ ਨਾਲ ਹੋ ਰਿਹਾ। ਆ ਦੇਖ ਲਓ ਬਠਿੰਡਾ ਬ੍ਰਾਂਚ ਦਾ ਹਾਲ, ਤੇ ਉਧਰ ਵੀ ਦੇਖ ਲਓ, ਇੱਥੋਂ 150 ਕਿਲੋਮੀਟਰ ਤੇ ਸਿਰਫ ਸਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆ ਇੱਕ ਜਿਹੜਾ ਸੰਗਤ ਦੇ ਨਾਲ ਆਪਾਂ ਸਾਂਝਾ ਕਰ ਰਹੇ ਆ, ਇਹ ਹੈਗੀ ਆ ਬਠਿੰਡਾ ਬ੍ਰਾਂਚ, ਜਿਹੜੀ ਰਾੜੇ ਤੋਂ ਜਾਂਦੀ ਆ ਨਹਿਰ, ਬਿਲਕੁਲ ਸੁੱਕੀ ਪਈ ਆ। ਆ ਵੇਖ ਲਓ ਹਾਲ, 50 ਕਿਲੋਮੀਟਰ ਆ ਦੇਖ ਲਓ ਹਾਲ ਆ ਨਹਿਰ ਦਾ। ਆ ਸੁੱਕੀ ਹੋਈ ਨਹਿਰ ਦੇਖੋ, ਤੇ ਉਧਰਲੇ ਪਾਸੇ ਹੜ੍ਹ ਆਏ ਹੋਏ ਨੇ, ਤੇ ਇਹ ਸਰਕਾਰ ਖਲਵਾੜ ਨਹੀਂ ਕਰ ਰਹੀ ਤਾਂ ਹੋਰ ਕੀ ਕਰਦੀ ਆ? ਆ ਦੇਖਿਓ ਜਰਾ ਹਾਲ ਆ ਨਹਿਰ ਦਾ ਹਾਲ ਆ। ਆ ਲਓ ਜੀ, 300 ਆ ਦਰਬਾਰ ਸਾਹਿਬ। ਇੱਕ ਪਾਸੇ ਨਹਿਰਾਂ ਸੁੱਕੀਆਂ ਪਈਆਂ ਨੇ ਜਿਹਦੇ ਵਿੱਚ ਇੱਕ ਪਾਣੀ ਦਾ ਤੌਕਾ ਨਹੀਂ ਹੈਗਾ, ਦੂਜੇ ਪਾਸੇ ਹੜ੍ਹ ਆਇਆ ਹੋਇਆ ਆ। ਇੰਨੀ ਤਾਂ ਸਮਝ ਲੈਣੀ ਚਾਹੀਦੀ ਆ ਜਨਤਾ ਨੂੰ। ਹੁਣ ਇਸ ਗੱਲ ਨੂੰ ਸਮਝ ਲੈਣਾ ਚਾਹੀਦਾ ਸੰਗਤ ਨੂੰ ਵੀ ਇਹ ਕਰ ਕੀ ਰਹੇ ਨੇ ਸਾਡੇ ਦੇ ਨਾਲ। 3-4 ਗੱਲਾਂ ਜਿਹੜੇ ਮੁੱਦੇ ਸੀ ਭਖਦੇ, ਉਹਨਾਂ ਨੂੰ ਬਿਲਕੁਲ ਬੰਦ ਕਰ ਦਿੱਤਾ ਗਿਆ। ਜਿੱਦਾਂ ਭਗਤ ਰਵਿਦਾਸ ਜੀ ਦਾ ਮੰਦਿਰ,
ਉਹਦਾ ਮੁੱਦਾ ਸੀਗਾ ਪੂਰਾ ਵੀ ਕਿਉਂ ਢਾਇਆ ਗਿਆ। ਤੇ ਉਦੋਂ ਬਾਅਦ ਪਹਿਲਾਂ ਸੀਗਾ ਜਿਹੜਾ 370 ਧਾਰਾ, ਉਹਦਾ ਮੁੱਦਾ ਜਿਹੜਾ ਇਹਦੇ ਵਿੱਚੋਂ ਇਸ਼ੂ ਚੱਕਿਆ ਸੀਗਾ। ਤੇ ਬਾਕੀ ਉਹਨਾਂ ਨੂੰ ਪਤਾ ਸੀਗਾ ਵੀ ਜਿਹੜੇ ਇਹਨਾਂ ਦੀਆਂ ਕਸ਼ਮੀਰ ਦੀਆਂ ਧੀਆਂ ਭੈਣਾਂ ਨੇ ਸਾਰੀਆਂ, ਉਹ ਸਿੱਖਾਂ ਨੇ ਕਿੱਦਾਂ ਉਹਨਾਂ ਨੂੰ ਮਹਿਫੂਜ਼ ਜਗ੍ਹਾ 'ਤੇ ਲੈ ਕੇ ਪਹੁੰਚਾਇਆ ਆ। ਤੇ ਉਹ ਸਾਰੇ ਚੀਜ਼ਾਂ ਨੂੰ ਮੁੱਦਿਆਂ ਨੂੰ ਦਬਾਉਣ ਵਾਸਤੇ ਇਹਨਾਂ ਨੇ ਆਹ ਹੜ੍ਹ ਦਾ ਪ੍ਰੋਗਰਾਮ ਇੱਕ ਸ਼ੁਰੂ ਕਰ ਦਿੱਤਾ ਕਿ ਹੜ੍ਹ ਆ ਗਏ ਜੀ। ਦੱਸੋ ਇੱਥੇ ਕਿਹੜਾ ਹੜ੍ਹ ਆ? ਪਾਣੀ ਤਾਂ ਇੱਥੇ ਨਹਿਰ ਦੇ ਵਿੱਚ ਤੋਕਾ ਨਹੀਂ ਹੈਗਾ। ਆ ਦੇਖ ਲਓ ਤੁਹਾਡੇ ਸਾਹਮਣੇ ਆ, ਤੁਹਾਨੂੰ ਮੈਂ ਦੂਜੀਆਂ ਨਹਿਰਾਂ ਵੀ ਵਿਖਾਊਂਗਾ ਜਿਹੜੀਆਂ ਸਿੱਧਵਾਂ ਕਨਾਲ ਆ ਤੇ ਇੱਕ ਦੂਸਰੀ ਆ ਬਨੂੜ ਵਾਲੀ, ਉਹ ਵੀ ਤੁਹਾਨੂੰ ਅਸੀਂ ਜਾਂਦੇ ਹੋਏ ਦਿਖਾਵਾਂਗੇ। ਤੇ ਆਹ ਨਹਿਰ ਦਾ ਹਾਲ ਵੇਖ ਲਓ ਤੁਸੀਂ ਵੀ ਇੱਥੇ ਤੁਬਕਾ ਹੈ ਪਾਣੀ ਦਾ। ਉਧਰ ਹੜ੍ਹ ਆਇਆ ਹੋਇਆ ਕਿ ਉਹ ਸਾਰੇ ਪਾਣੀ ਇੱਧਰਲੇ ਬੰਦ ਕਰਕੇ ਇਹਨਾਂ ਨੇ ਜੋ ਪਾਣੀ ਉਧਰ ਨੂੰ ਛੱਡਿਆ ਹੋਇਆ ਕਿ ਉਹ ਲੋਕਾਂ ਨੂੰ ਬਰਬਾਦ ਕਰਨਾ ਸੀਗਾ। ਹੁਣ ਤੁਸੀਂ ਇਹ ਦੇਖ ਲਓ ਵੀ ਕਿੱਦਾਂ ਵੀ ਜਿਹੜਾ ਇੱਥੇ ਹੜ੍ਹ ਆ, ਜੇ ਹੁਣ ਜਿਹੜੇ ਬੰਦੇ ਨੇ 10 15 20 ਸਾਲ ਆਪਣਾ ਘਰ ਬਣਾਇਆ ਆ ਹੜ੍ਹ ਦੇ ਵਿੱਚੋਂ, ਜਾਂ ਮਤਲਬ ਮਿਹਨਤ ਕਰਕੇ ਉਹਦਾ ਘਰ ਢਹਿ ਗਿਆ, ਉਹ 10 15 ਸਾਲ ਫੇਰ ਆਪਦਾ ਲੱਕ ਤੋੜ ਕੇ ਮਿਹਨਤ ਕਰੂਗਾ ਤਾਂ ਉਹ ਆਪਣਾ ਘਰ ਬਣਾਊਗਾ। ਹੁਣ ਉਹ ਹਿਸਾਬ ਲਾ ਲਓ ਵੀ ਉਹ ਬੰਦਾ ਕਦੋਂ ਉੱਠੂਗਾ ਜਿਨ੍ਹਾਂ ਦਾ ਪਸ਼ੂ ਜਿਨ੍ਹਾਂ ਦੇ ਉੱਜੜ ਗਏ, ਜਿਨ੍ਹਾਂ ਦਾ ਰੁਜ਼ਗਾਰ ਖਤਮ ਹੋ ਗਿਆ, ਫਸਲਾਂ ਤਬਾਹ ਹੋ ਗਈਆਂ। ਉਹਨਾਂ ਨੇ ਹੋਰ ਕਿਸੇ ਮੁੱਦੇ ਤੋਂ ਕੀ ਲੈਣਾ? ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਘਰ ਬਾਰੇ ਸੋਚਣਾ ਪੈ ਜਾਣਾ ਵੀ ਮੇਰਾ ਘਰ, ਮੇਰੇ ਪਸ਼ੂ ਮੁਆਵਜ਼ੇ ਵਾਸਤੇ ਧੱਕੇ ਖਾਂਦਾ ਫਿਰੂਗਾ, ਮੈਨੂੰ ਮੁਆਵਜ਼ਾ ਨਹੀਂ ਮਿਲਿਆ ਜੀ, ਮੁਆਵਜ਼ਾ ਨਹੀਂ ਮਿਲਿਆ। ਤੇ ਬੇਨਤੀ ਆ ਵੀ ਇਹਨੂੰ ਸਾਰਿਆਂ ਨੂੰ ਨਬਜ਼ ਪਛਾਣਦੇ ਆ। ਜਦੋਂ ਲੀਡਰ ਤੁਹਾਡੇ ਕੋਲੇ ਆਉਂਦੇ ਨੇ, ਇਹਨਾਂ ਨੂੰ ਪੁੱਛੋ ਵੋਟਾਂ ਪਾਉਣ ਤੋਂ ਪਹਿਲਾਂ ਇਹਨਾਂ ਨੂੰ, ਜਿਹੜਾ ਮਲਾਂਗਾ ਦਾ ਟੋਲਾ ਤੁਰਿਆ ਫਿਰਦਾ ਆ ਕਿਤੇ ਵੀ ਤੁਹਾਡੇ ਕੋਲੇ ਆਉਂਦਾ ਆ, ਤੇ ਇਹਨਾਂ ਨੂੰ ਪੁੱਛੋ ਵੀ ਇਹ ਕੀ ਆ ਹੈ ਬਈ, ਇਹ ਦੋਗਲਾਪਣ ਕਿਉਂ ਕਰ ਰਹੇ ਹੋ? ਇੱਕ ਪਾਸੇ ਦੇ ਨਹਿਰਾਂ ਚੱਲ ਰਹੀਆਂ ਬਸ ਸੁੱਕੀਆਂ ਪਈਆਂ ਨੇ, ਇੱਕ ਪਾਸੇ ਹੜ੍ਹ ਆਇਆ ਹੋਇਆ, ਇਹਦਾ ਕਾਰਨ ਕੀ ਆ ਬਈ? ਆ ਵੇਖ ਲਓ ਹਾਲ, ਕਿਹੜਾ ਹੜ੍ਹ ਆਇਆ ਜੀ ਦੱਸੋ? ਪੰਜਾਬ ਦੇ ਵਿੱਚ ਆ ਕਹਿੰਦੇ ਹੜ੍ਹ ਆਇਆ, ਬਾਹਰੋਂ ਆ ਰਹੇ ਨੇ ਜੀ। ਆਹ ਨਹਿਰ ਦਾ ਹਾਲ ਆ, ਇਹ ਵੀ ਪੰਜਾਬ ਦੀ ਨਹਿਰ ਹੀ ਆ। ਰੋਪੜ ਤੋਂ ਕਿੰਨਾ ਸਾਡਾ ਹੈਗਾ ਆ? ਸਾਡਾ 40 ਕਿਲੋਮੀਟਰ ਨਹੀਂ ਹੈਗਾ ਇੱਥੋਂ ਰੋਪੜ। ਖਟੜਿਆਂ ਦੇ ਕੋਲ ਖੜੇ ਹਾਂ ਅਸੀਂ ਆ ਰਾੜਾ ਸਾਹਿਬ ਖੱਟੜਿਆਂ ਦੇ ਕੋਲ ਖੜੇ ਆ। ਤੇ ਤੁਸੀਂ ਦੱਸੋ ਵੀ ਇੱਥੋਂ 30 40 ਕਿਲੋਮੀਟਰ ਰੋਪੜ ਆ, ਇੱਥੋਂ 20 ਕਿਲੋਮੀਟਰ ਹੈਗਾ ਦੂਜਾ ਆਪਣਾ ਜਿਹੜਾ ਸਤਲੁਜ ਦਾ ਪੁਲ ਆ ਦਰਿਆ ਦਾ। ਤੇ ਇੱਥੇ ਤਾਂ ਨਹਿਰਾਂ ਖਾਲੀ ਪਈਆਂ ਨੇ। 20 ਕਿਲੋਮੀਟਰ ਦੇ ਹੜ੍ਹ ਆਇਆ ਹੋਇਆ, 20 ਕਿਲੋਮੀਟਰ ਦੇ ਨਹਿਰਾਂ ਖਾਲੀ ਛੱਡੀਆਂ ਹੋਈਆਂ ਨੇ ਇੱਧਰਲੀਆਂ ਇਹਨਾਂ ਨੇ, ਕਿਉਂਕਿ ਇਹਨਾਂ ਨੇ ਸਾਰਾ ਪਾਣੀ ਇੱਧਰਲਾ ਬਲੌਕ ਕਰਤਾ, ਉੱਧਰ ਨੂੰ ਛੱਡਤਾ। ਕੋਈ ਹੜ੍ਹ ਹੁੜ ਨਹੀਂ ਇੱਥੇ ਆਇਆ ਹੋਇਆ। ਇਹ ਸਭ ਸਰਕਾਰ ਦੀਆਂ ਨੀਤੀਆਂ ਨੇ, ਇਹਨਾਂ ਨੂੰ ਸਮਝ ਲੈਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ